ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਸੀਂ ਰਹਿੰਦੇ ਹੋ ਕੈਨੇਡਾ ਜਾਂ ਰਹਿੰਦੇ ਹੋ ਆਸਟ੍ਰੇਲੀਆ ਅਮਰੀਕਾ ਐਜ਼ ਅ ਸਟੂਡੈਂਟ ਔਰ ਹੈਗੇ ਤੁਸੀਂ ਵਰਕ ਪਰਮਿਟ ਤੇ ਤੁਸੀਂ ਕਰਨਾ ਚਾਹੁੰਦੇ ਹੋ ਸੈਲ ਔਨ Amazon, ਇਹ ਵੀਡੀਓ ਆ ਤੁਹਾਡੇ ਲਈ। ਸੋ ਮੇਕ ਸ਼ੋਰ ਇਹ ਸਾਰੀ ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਕਿਉਂਕਿ ਇਹ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ Amazon ਦੇ ਉੱਤੇ ਤੁਸੀਂ ਐਜ਼ ਅ ਸੈਲਰ ਕਿੱਦਾਂ ਸੈਲ ਕਰ ਸਕਦੇ ਹੋ ਬਾਈ ਮੈਨੂਫੈਕਚਰਿੰਗ ਦਾ ਪ੍ਰੋਡਕਟ ਫਰਮ ਚਾਈਨਾ ਐਂਡ ਸੈਲਿੰਗ ਔਨ Amazon.ca ਔਰ Amazon.com। ਕਿਉਂਕਿ ਅੱਜ ਕੱਲ੍ਹ ਦਾ ਟਾਈਮ ਕੀ ਆ, ਲੋਕੀ ਸਾਰੇ ਪ੍ਰੈਫਰ ਕਰਦੇ ਟੂ ਬਾਈ ਦਾ ਸਟਫ ਆਨਲਾਈਨ ਔਨ Amazon, ਕਿਉਂਕਿ ਸਿਰਫ ਥੋੜੀ ਬੰਦੇ ਆ ਇਨ ਕੈਨੇਡਾ ਜਿਹੜੇ ਬਾਹਰ ਜਾ ਕੇ ਰਿਟੇਲ ਦੇ ਵਿੱਚ ਜਾ ਕੇ ਪਸੰਦ ਕਰਦੇ ਚੀਜ਼ਾਂ ਨੂੰ ਬਾਏ ਨੂੰ। ਬਟ ਅਮਰੀਕਾ Amazon.com ਦੇ ਵਿੱਚ ਡਿਮਾਂਡ ਜ਼ਿਆਦਾ ਹੈ Amazon ਦੀ, ਤੇ Amazon.ca ਇਨ ਕੈਨੇਡਾ ਡਿਮਾਂਡ ਘੱਟ ਆ ਟੂ ਬਾਈ ਦਾ ਸਟਫ ਔਰ ਟੂ ਸੈਲ ਦਾ ਸਟਫ ਔਨ Amazon। ਸੋ Amazon ਦੇ ਉੱਤੇ ਸੈਲ ਕਰਨ ਵਾਸਤੇ ਆਈ ਵੁੱਡ ਆਲਵੇਜ਼ ਪ੍ਰੈਫਰ ਤੇ ਆਲਵੇਜ਼ ਰეკਮੈਂਡ ਕਿ ਤੁਸੀਂ Amazon.com ਦੇ ਉੱਤੇ ਜਾ ਕੇ ਸੈਲ ਕਰੋ, ਕਿਉਂਕਿ Amazon.com ਇੱਕ ਇਦਾਂ ਦਾ ਪਲੇਟਫਾਰਮ ਹੈ ਜਿੱਥੇ ਅਮਰੀਕਾ ਦੇ ਵਿੱਚ ਕਸਟਮਰ ਤੁਹਾਡੇ ਕੋਲ ਬਹੁਤ ਜ਼ਿਆਦਾ ਬੈਠੇ ਆ ਤੇ ਤੁਹਾਡਾ ਪ੍ਰੋਡਕਟ ਸਮਹਾਓ ਉਹਨਾਂ ਨੇ ਬਾਈ ਕਰ ਹੀ ਲੈਣਾ। ਇਹ ਵੀਡੀਓ ਵਿੱਚ ਮੈਂ ਤੁਹਾਨੂੰ ਇੰਟਰੋਡਕਸ਼ਨ ਦਊਂਗਾ ਥੋੜੀ ਜਿਹੀ ਕਿ Amazon ਹੈ ਕੀ ਚੀਜ਼ ਹੈ ਤੇ ਹਾਊ ਯੂ ਕੈਨ ਮੇਕ ਮਨੀ ਬਾਈ ਸੈਲਿੰਗ ਔਨ Amazon.com। ਈਵਨ ਤੁਸੀਂ ਜੇ ਤੁਸੀਂ ਆਸਟ੍ਰੇਲੀਆ ਰਹਿੰਦੇ ਹੋ, ਅਮਰੀਕਾ ਰਹਿੰਦੇ ਹੋ, ਕੈਨੇਡਾ ਰਹਿੰਦੇ ਹੋ, ਰਾਈਟ, ਤੁਸੀਂ ਸਟਿਲ Amazon ਦੇ ਉੱਤੇ ਸੈਲ ਕਰ ਸਕਦੇ ਹੋ Amazon.com ਤੇ। ਬਟ ਜੇ ਤੁਸੀਂ ਕੈਨੇਡਾ 'ਚ ਰਹਿੰਦੇ ਪਏ ਹੋ, ਤੁਸੀਂ ਕੈਨੇਡਾ ਦੇ ਵਿੱਚ ਵੀ ਕਰ ਸਕਦੇ ਹੋ, ਬਟ ਆਈ ਵੁੱਡ ਪ੍ਰੈਫਰ ਕਿ ਤੁਸੀਂ ਕੈਨੇਡਾ ਵਿੱਚ ਰਹਿ ਕੇ ਤੁਸੀਂ ਅਮਰੀਕਾ ਵਿੱਚ ਸੈਲ ਕਰੋ, ਕਿਉਂਕਿ ਉੱਥੇ ਕਸਟਮਰ ਬਹੁਤ ਜ਼ਿਆਦਾ ਨੇ ਤੇ ਡਿਮਾਂਡ ਬਹੁਤ ਜ਼ਿਆਦਾ ਹੈ ਔਨ Amazon.com। ਸੋ ਬਾਕੀ ਦੀ ਵੀਡੀਓ ਆਈ ਵਿਲ ਸ਼ੋ ਯੂ ਔਨ ਮਾਈ ਸਕਰੀਨ। ਹਾਂਜੀ ਦੋਸਤੋ, ਹੁਣ ਮੈਂ ਤੁਹਾਨੂੰ ਦਿਖਾਉਂਗਾ ਕਿ ਆਪਾਂ Amazon ਦੇ ਉੱਤੇ ਸੈਲ ਕਰਕੇ ਐਜ਼ ਏ Amazon ਸੈਲਰ ਆਪਾਂ ਕਿੱਦਾਂ ਮਨੀ ਬਣਾ ਸਕਦੇ ਹਾਂ। ਸੋ ਆਪਾਂ ਸੈਲ ਕਰ ਸਕਦੇ ਹਾਂ ਔਨ Amazon.ca ਜਾਂ Amazon.com ਤੇ। ਸੋ Amazon.ca ਤੇ ਆਪਾਂ ਸੈਲ ਤਾਂ ਨਹੀਂ ਕਰਦੇ ਕਿਉਂਕਿ ਕੈਨੇਡਾ ਦੇ ਵਿੱਚ ਕੀ ਆ, ਕੈਨੇਡਾ ਵਿੱਚ ਤੁਹਾਨੂੰ ਡਿਮਾਂਡ ਬਹੁਤ ਘੱਟ ਮਿਲਦੀ ਹੈ ਪ੍ਰੋਡਕਟ ਦੀ, ਉੱਥੇ ਤੁਸੀਂ ਸੈਲ ਕਰ ਸਕਦੇ ਹੋ। ਬਟ ਹੋ ਕੀ ਜਾਂਦਾ ਪ੍ਰੋਬਲਮ, ਉੱਥੇ ਜਦੋਂ ਤੁਸੀਂ Amazon.ca ਕੈਨੇਡਾ ਦੇ ਉੱਤੇ ਸੈਲ ਕਰਦੇ ਹੋ ਆਪਣੇ ਪ੍ਰੋਡਕਟ ਨੂੰ, ਉੱਥੇ ਮਨੀ ਬਣਦੀ ਹੈ ਬਟ ਸਲੋਲੀ ਬਣਦੀ ਹੈ, ਕਿਉਂਕਿ Amazon.ca ਦੇ ਉੱਤੇ ਐਜ਼ ਏ ਕੈਨੇਡਾ ਕਸਟਮਰ ਬਹੁਤ ਘੱਟ ਨੇ, ਕਿਉਂਕਿ ਕੈਨੇਡਾ ਵਿੱਚ ਲੋਕੀ ਪ੍ਰੈਫਰ ਕਰਦੇ ਆ ਵਾਲਮਾਰਟ, ਸੁਪਰ ਸਟੋਰ ਜਾਂ ਰਿਟੇਲ ਸਟੋਰ ਦੇ ਉੱਤੇ ਜਾ ਕੇ ਬਾਏ ਕਰਨ ਦਾ, ਰਾਈਟ। ਬਟ Amazon.com ਤੇ ਕੀ ਹੈ, Amazon.com ਤੇ ਲੋਕੀ ਪ੍ਰੈਫਰ ਕਰਦੇ ਆ ਵੀ ਹਾਂ ਉਹ Amazon ਤੋਂ ਬਾਏ ਕਰਦੇ ਆ। ਦਾ ਰੀਜ਼ਨ ਕੀ ਆ, ਲੋਕੀ ਸਰਚ ਕਰਦੇ ਆ ਜਿੱਦਾਂ ਗੂਗਲ 'ਤੇ ਚੀਜ਼ਾਂ ਵੀ ਹਾਂ ਵੀ ਹਾਊ ਟੂ ਲੂਜ਼ ਵੇਟ ਐਂਡ ਆਲ ਦੈਟ ਸਟੱਫ, ਤੇ ਉਹ ਗੂਗਲ ਨੂੰ ਐਜ਼ ਏ ਸਰਚ ਬਾਰ ਵਾਂਗੂ ਯੂਜ਼ ਕਰਦੇ ਆ। ਬਟ ਜਦੋਂ Amazon.com ਤੇ ਜਿਹੜੇ ਅਮਰੀਕਨ ਕਸਟਮਰ ਨੇ ਉਹ ਕੀ ਪ੍ਰੈਫਰ ਕਰਦੇ ਆ, Amazon.com ਤੋਂ ਹੀ ਸਾਰਾ ਕੁਛ ਬਾਏ ਕਰਨਾ ਪ੍ਰੈਫਰ ਕਰਦੇ ਆ। ਜਦੋਂ ਉਹ Amazon 'ਤੇ ਜਾਂਦੇ ਆ ਉਹ ਰਾਈਟ ਵੇ ਕੁਛ ਨਾ ਕੁਛ ਬਾਏ ਕਰ ਲੈਂਦੇ, 4-5 ਪ੍ਰੋਡਕਟ ਇਕੱਠੀ ਬਾਏ ਕਰ ਲੈਂਦੇ, ਰਾਈਟ। ਸੋ ਉਹ ਲੋਕੀ ਅਮਰੀਕਾ ਵਿੱਚ ਪ੍ਰੈਫਰ ਕਰਦੇ ਆ Amazon.com ਔਨਲਾਈਨ ਚੀਜ਼ਾਂ ਬਾਏ ਕਰਨਾ। ਸੋ ਹੁਣ ਇਹਦੀ ਡਿਮਾਂਡ ਦੇਖਣ ਵਾਸਤੇ ਤੁਸੀਂ ਕੀ ਹੈ, ਫੋਰ ਐਗਜ਼ਾਮਪਲ ਆਪਾਂ ਪਲਾਸਟਿਕ ਕਟਲਰੀ ਸਰਚ ਕਰ ਲੈਂਦੇ ਹਾਂ। ਹੁਣ ਆਪਾਂ ਕੁਛ ਕੁ ਟੂਲ ਯੂਜ਼ ਕਰਦੇ ਹਾਂ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵਾ ਵੀ ਉਹ ਪ੍ਰੋਡਕਟ ਦੀ ਡਿਮਾਂਡ ਕਿੰਨੀ ਕੁ, ਅਤੇ ਮੰਥਲੀ ਜਿਹੜੇ ਸੈਲਰ ਨੇ ਉਹ ਕਿੰਨੇ ਕੁ ਪੈਸੇ ਬਣਾ ਰਹੇ ਆ ਬਾਈ ਸੈਲਿੰਗ ਦਾ ਸੇਮ ਪ੍ਰੋਡਕਟ ਔਨ Amazon.com। ਸੋ ਆਪਾਂ Amazon.com ਅਮਰੀਕਾ ਦੀ ਵੈਬਸਾਈਟ 'ਤੇ ਆ ਚੁੱਕੇ ਹਾਂ। ਸੋ ਆਪਾਂ ਹੁਣ ਇੱਥੇ ਆਪਣਾ ਹੈਗਾ ਕ੍ਰੋਮ ਐਕਸਟੈਂਸ਼ਨ, ਇੱਕ ਹੈਗਾ ਜੰਗਲ ਸਕਾਊਟ ਇੱਕ ਫਿਲਟਰ ਆ, ਇੱਕ ਐਪ ਆ ਜਿਹੜੀ ਤੁਹਾਨੂੰ ਹੈਲਪ ਕਰਦੀ ਆ ਟੂ ਫਾਈਂਡ ਆਊਟ ਹਾਊ ਮੱਚ ਇਜ਼ ਦਾ ਡਿਮਾਂਡ ਆਫ ਦਾ ਪ੍ਰੋਡਕਟ ਵਿਚ ਯੂ ਆਰ ਪਲਾਨ ਔਰ ਵਿਚ ਯੂ ਆਰ ਗੋਇੰਗ ਟੂ ਸੈਲ ਔਰ ਵਿਚ ਇਜ਼ ਸੈਲਿੰਗ ਔਨ Amazon। ਹੁਣ ਫੋਰ ਐਗਜ਼ਾਮਪਲ ਆਹ ਜਿਹੜੇ ਪ੍ਰੋਡਕਟ ਨੇ ਇਹ ਕੀ ਆ, ਪਲਾਸਟਿਕ ਕਟਲਰੀਜ਼ ਨੇ, ਪਲਾਸਟਿਕ ਦੇ ਚਮਚੇ ਜਾਂ ਸਪੂਨਸ ਨੇ, ਉਹ ਸੈਲ ਹੋ ਰਹੇ ਆ ਅਮਰੀਕਾ Amazon.com ਦੇ ਉੱਤੇ। ਸੋ ਫੋਰ ਐਗਜ਼ਾਮਪਲ ਹੁਣ ਆਹ ਬੰਦਾ ਆ ਜਿਹੜਾ ਪਾਰਟੀ ਡਿਮੈਂਸ਼ਨ 300 ਕਾਊਂਟ ਕਟਲਰੀ ਸੈਲ ਕਰਦਾ ਪਿਆ ਵਾ $12 ਦੀਆਂ, ਰਾਈਟ। ਅਤੇ ਇਹਦੇ ਕੋਲ ਮਹੀਨੇ ਦੇ 180 ਯੂਨਿਟਾਂ ਸੈਲ ਕਰਦਾ ਆ, ਅਤੇ ਉਹਦੀ ਮੰਥਲੀ ਰੈਵਨਿਊ ਕਿੰਨਾ ਵਾ 67,000। ਹੁਣ 67,000 ਦੀ ਐਵਰੀ ਮੰਥ ਸੇਲ ਕਰਦਾ। ਬਟ ਇਹ ਕੀ ਹੈ, ਇਹ ਸੇਲ ਆ, ਇਹ ਪ੍ਰੋਫਿਟ ਨਹੀਂ ਆ। ਪ੍ਰੋਫਿਟ ਹੁੰਦਾ ਜਦੋਂ ਐਡ ਆਊਟ ਦਾ ਹੋ ਗਿਆ, ਕਿਉਂਕਿ ਉਹ ਯੂਨਿਟ ਦੇ ਉੱਤੇ ਵੀ ਸਪੈਂਡ ਕਰਦਾ। ਸੋ ਜਿਹੜੀ ਕਾਸਟ ਹੁੰਦੀ ਆ ਉਹ ਆਪਾਂ ਜੋ ਵੀ ਪ੍ਰੋਡਕਟ ਹੁੰਦਾ ਆਪਾਂ ਚਾਈਨਾ ਤੋਂ ਮੈਨੂਫੈਕਚਰ ਕਰਾਈਦਾ, ਅਤੇ ਚਾਈਨਾ ਤੋਂ ਹੀ ਸ਼ਿਪ ਕਰਾ ਕੇ ਸਿੱਧਾ Amazon ਦੇ ਵੇਅਰ ਹਾਊਸ 'ਤੇ ਸ਼ਿਪ ਕਰਾਈਦਾ ਵਾ। ਉਸ ਤੋਂ ਬਾਅਦ ਆਪਣੀ ਕੀ ਰਿਸਪੋਂਸੀਬਿਲਿਟੀ ਬਣਦੀ ਆ ਕਿ ਆਪਾਂ ਬੈਕ ਐਂਡ ਆਪਣਾ ਹੁੰਦਾ ਵਾ ਆਹ ਸੈਲਰ ਅਕਾਊਂਟ। ਇਹ ਆਪਣਾ ਬੈਕ ਐਂਡ ਹੁੰਦਾ ਜਿੱਥੇ ਆਪਣੀ ਮਨੀ ਆਉਂਦੀ ਹੈ, ਜਿੱਥੋਂ ਆਪਾਂ ਨੂੰ ਪਤਾ ਲੱਗਦਾ ਕਿੰਨੀਆਂ ਸੇਲਾਂ ਹੁੰਦੀਆਂ, ਕਿੰਦਾ ਕੀ ਹੁੰਦਾ ਵਾ। ਇਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸਦਾ। ਪਹਿਲਾਂ ਇਹ ਆ ਗਿਆ ਆਪਣਾ ਟੂਲ ਜੰਗਲ ਸਕਾਊਟ। ਇੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਕਿੰਨੀ ਮੰਥਲੀ ਸੇਲ ਹੁੰਦੀ ਪਈ ਆ ਬੰਦੇ ਦੀ, ਕਿੰਨੇ ਉਹਦੇ ਕੋਲ ਰਿਵਿਊ ਨੇ। ਇਹਦੇ ਕੋਲ ਰਿਵਿਊ ਹੋ ਗਿਆ 1664 ਅਤੇ ਇਹਦੀ ਲਿਸਟਿੰਗ ਦੀ ਰੇਟਿੰਗ ਕਿੰਨੀ 3.5। ਹੁਣ ਇਹ ਉਹ ਬੰਦਾ ਵਾ ਜਿਹੜਾ ਮਹੀਨੇ ਦੀ 67,000 ਦੀ ਸੇਲ ਕਰਦਾ ਵਾ ਜਸਟ ਸੈਲਿੰਗ ਦਾ ਸੇਮ ਪ੍ਰੋਡਕਟ ਐਵਰੀ ਮੰਥ। ਹੁਣ ਇਹ ਬੰਦਾ ਉਹ ਆ ਜਿਹੜੇ 44 ਸੇਲਾਂ ਕਰਦਾ ਮਹੀਨੇ ਦੀਆਂ, ਅਤੇ ਇਹਦੀ 61,000 ਦੀ ਆ। ਇਹਦੇ ਜ਼ਿਆਦਾ ਪੈਸੇ ਕਾਹਦੇ ਤੋਂ ਬਣਦੇ ਪਏ ਆ, ਰਾਈਟ। ਇਹ ਸਿਰਫ 44 ਸੇਲਾਂ ਕਰਦਾ ਕਿਉਂਕਿ ਇਹਦਾ ਪ੍ਰੋਡਕਟ ਦੀ ਕੋਸਟ $20 ਦੀ ਆ, ਰਾਈਟ। ਇੱਦਾਂ ਕਰਕੇ ਸਾਰੇ ਬੰਦੇ ਬੈਠੇ ਆ, ਕੁਛ 2,000 ਦੀ ਸੇਲਾਂ ਕਰਦੇ ਮਹੀਨੇ, ਕੁਛ 1,200 ਦੀ ਕਰਦੇ, ਕੁਛ 34,000 ਦੀ ਕਰਦੇ, ਕੁਛ 24,000 ਦੀ ਕਰਦੇ ਆ, ਰਾਈਟ, ਕੁਛ 1,200 ਦੀ ਕਰਦੇ ਆ। ਇੱਦਾਂ ਕਰਕੇ ਆਪਾਂ
ਟੂਲ ਨੂੰ ਯੂਜ਼ ਕਰਕੇ ਆਪਾਂ ਫਾਈਂਡ ਕਰ ਸਕਦੇ ਹਾਂ ਕਿਹੜੇ ਪ੍ਰੋਡਕਟ ਨੇ। ਬਟ ਫਰਦਰ ਅੱਗੇ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਰਹੂੰਗਾ ਕਿ ਆਪਾਂ ਕਿੱਦਾਂ ਪ੍ਰੋਡਕਟ ਆਪਾਂ ਫੜਦੇ ਹਾਂ, ਰਾਈਟ, ਕਿੱਦਾਂ ਆਪਾਂ ਚੂਜ਼ ਕਰਦੇ ਹਾਂ। ਸੋ ਇਹ ਹੈਗਾ ਆਪਣਾ ਐਮਾਜ਼ੋਨ ਦਾ ਸੈਲਰ ਸੈਂਟਰਲ ਅਕਾਊਂਟ। ਇੱਥੇ ਇਹ ਆਪਣਾ ਹੈਗਾ ਐਮਾਜ਼ੋਨ ਦਾ ਬੈਕ ਐਂਡ, ਜਿੱਥੇ ਜਾ ਕੇ ਆਪਣਾ ਪ੍ਰੋਡਕਟ ਆਪਾਂ ਪਾਈਦਾ ਵਾ ਐਮਾਜ਼ੋਨ ਦੇ ਉੱਤੇ, ਜਿੱਥੇ ਜਾ ਕੇ ਆਪਾਂ ਦੇਖੀਦੇ ਕਿੰਨੀਆਂ ਸੇਲਾਂ ਹੋਈਆਂ ਨੇ। ਹੁਣ ਇਹ ਮੇਰਾ ਇੱਕ ਕਲਾਇੰਟ ਆ ਜਿਹਦਾ ਮੈਂ ਪ੍ਰੋਡਕਟ 3 ਮਹੀਨੇ ਪਹਿਲਾਂ ਲਾਂਚ ਕੀਤਾ ਸੀ ਇੱਕ ਪ੍ਰੋਡਕਟ, ਉਹਦਾ ਹੁਣ ਮੈਂ ਤੁਹਾਨੂੰ ਦਿਖਾਊਂਗਾ ਕਿੱਦਾਂ ਪਰਫੋਰਮੈਂਸ ਚੱਲਦੀ ਪਈ ਆ। ਹੁਣ ਉਹਦੀ ਮੋਸਟ ਰੀਸੈਂਟ ਪੇਮੈਂਟ ਜਿਹੜੀ ਆਈ ਆ $425 ਦੀ ਆਈ ਆ 28 ਮਾਰਚ ਨੂੰ, ਆ 2 ਦਿਨ ਪਹਿਲਾਂ। ਅਤੇ ਉਸ ਤੋਂ ਬਾਅਦ ਨਵੰਬਰ ਨੂੰ ਆਈ ਆ 339 ਦੀ, ਰਾਈਟ। ਹੁਣ ਉਹਦਾ ਬੈਲੈਂਸ ਹੈਗਾ ਵਾ $213 ਜਿਹੜਾ ਹੁਣ ਬਣਿਆ ਹੋਇਆ ਵਾ, ਬਟ ਉਹ ਵੀਕ ਦੇ ਐਂਡ 'ਚ ਆਊਗਾ। ਹੁਣ ਉਹਦੀ ਅੱਜ ਸੇਲ ਹੋਈ ਆ ਸਿਰਫ 1 ਯੂਨਿਟ ਹੋਈ ਆ। ਪਿਛਲੇ 10 ਦਿਨਾਂ ਤੋਂ 7 ਸੇਲਾਂ ਹੋਈਆਂ ਨੇ ਬਿਕੋਜ਼ ਆਫ ਕਰੋਨਾ ਵਾਇਰਸ। ਥੋੜ੍ਹਾ ਜਿਹਾ ਇਫੈਕਟ ਤਾਂ ਪੈਂਦਾ ਹੀ ਹੁੰਦਾ, ਰਾਈਟ। 15 ਦਿਨਾਂ ਦੇ ਵਿੱਚ $509 ਦੀ ਕੀਤੀ ਉਹਨੇ, 17 ਯੂਨਿਟਾਂ ਸੈੱਲ ਕੀਤੀਆਂ ਨੇ। ਅਤੇ 30 ਦਿਨਾਂ ਵਿੱਚ ਉਹਨੇ 66 ਯੂਨਿਟਾਂ ਸੈੱਲ ਕੀਤੀਆਂ ਨੇ ਫੋਰ $2,7800। ਇਹ ਕੀ ਆ USD ਡਾਲਰ ਵਿੱਚ, ਕਿਉਂਕਿ ਆਪਾਂ Amazon.com ਦੇ ਅਕਾਊਂਟ 'ਤੇ ਆ। ਸੋ ਹੁਣ ਮੈਂ ਤੁਹਾਨੂੰ ਦਿਖਾਊਂਗਾ ਇਹਨੇ ਪਿਛਲੇ 3 ਮਹੀਨੇ ਤੋਂ ਕਿੱਦਾਂ ਦੀ ਪਰਫੋਰਮੈਂਸ ਇਹਦੀ ਰਹੀ ਹੈ ਅਤੇ ਇਹਨੇ ਕਿੰਨੀਆਂ ਸੇਲਾਂ ਕੀਤੀਆਂ ਨੇ ਬਾਈ ਸੈਲਿੰਗ ਔਨ Amazon, ਕਿਉਂਕਿ ਇਹਦੀ ਮੈਂ ਪੂਰੀ ਪ੍ਰੋਪਰ ਹੈਲਪ ਕੀਤੀ ਆ ਵੀ ਆਪਾਂ ਕਿੱਦਾਂ ਸੈੱਲ ਕਰ ਸਕਦੇ ਹਾਂ, ਰਾਈਟ। ਸੋ ਹੁਣ ਇੱਥੇ ਆਪਾਂ ਜਾਵਾਂਗੇ ਕਸਟਮ ਦੇ ਉੱਤੇ। ਇਹਨੂੰ ਹੋ ਗਿਆ 3 ਮਹੀਨੇ ਐਗਜ਼ੈਕਟਲੀ ਸੈੱਲ ਕਰਦੇ ਹੁੰਦੇ ਇਹਨੂੰ। ਅਤੇ ਜੇ ਆਪਾਂ ਜਾਵਾਂਗੇ ਜਨਵਰੀ ਤੋਂ 1 ਤੋਂ ਲੈ ਕੇ 3 ਆਪਣੇ ਪਹਿਲੇ ਮਹੀਨੇ ਤੋਂ ਲੈ ਕੇ ਤੀਜੇ ਮਹੀਨੇ ਤੱਕ, ਜਨਵਰੀ ਤੋਂ ਲੈ ਕੇ ਮਾਰਚ ਤੱਕ ਇਹਦੀਆਂ ਸੇਲਾਂ ਹੋਈਆਂ ਨੇ ਹੁਣ ਰਾਈਟ ਨਾਓ ਫੋਰ $6,080। ਹੁਣ ਹਰ ਮਹੀਨੇ ਦੀ ਇਹ 3000 ਦੀ, ਹਰ ਮਹੀਨੇ ਦੀ 2000 ਦੀ ਸੇਲ ਕਰਦਾ ਪਿਆ ਵਾ USD ਡਾਲਰ ਦੀ। ਅਤੇ ਇਹਦੇ ਯੂਨਿਟ ਦਾ ਜਿਹੜਾ ਪ੍ਰਾਈਸ ਆ $40 ਦੀ ਇਹਦੀ 1 ਯੂਨਿਟ ਦਾ ਪ੍ਰਾਈਸ ਆ। ਇਹਨੇ ਟੋਟਲ ਯੂਨਿਟ ਕਿੰਨੀਆਂ ਸੈੱਲ ਕਰ ਚੁੱਕਾ, ਟੋਟਲ ਆਰਡਰ ਆਈਟਮਸ 149 ਆਈਟਮਾਂ ਆਰਡਰ ਕੀਤੀਆਂ। ਬਟ ਕੁਛ ਕੁ ਕਸਟਮਰਾਂ ਨੇ 2 ਇਕੱਠੀਆਂ ਯੂਨਿਟਾਂ ਬਾਈ ਕੀਤੀਆਂ, ਕੁਛ ਕੁ ਕਸਟਮਰ ਨੇ 3 ਇਕੱਠੀਆਂ ਯੂਨਿਟਾਂ ਬਾਈ ਕੀਤੀਆਂ। ਹੁਣ ਇਹਦੇ ਵਿੱਚੋਂ 6000 ਵਿੱਚੋਂ ਹਰੇਕ ਜਿਹੜਾ ਵੀ ਆਪਣਾ Amazon ਦਾ ਸੈਲਰ ਹੁੰਦਾ ਵਾ ਉਹਦਾ ਅਰਾਊਂਡ 40 ਤੋਂ ਲੈ ਕੇ 50% ਪ੍ਰੋਫਿਟ ਹੁੰਦਾ ਵਾ। ਸਮਟਾਈਮਸ 60% ਵੀ ਹੋ ਜਾਂਦਾ, ਡਿਪੈਂਡ ਵੀ ਉਹਦੀ ਪਰਫੋਰਮੈਂਸ ਕੀ ਹੈ। ਬਟ ਆਹ ਜਿਹੜਾ ਮੇਰਾ ਕਲਾਇੰਟ ਰਾਈਟ, ਇਹਦੀ 55% ਪ੍ਰੋਫਿਟ ਬਣਦਾ ਪਿਆ ਵਾ ਐਵਰੀ ਸਿੰਗਲ ਸੇਲ, ਐਵਰੀ ਸਿੰਗਲ ਮੰਥ। ਅਤੇ ਹੁਣ ਇੱਥੇ ਜਾ ਕੇ ਆਪਾਂ ਇਨਵੈਂਟਰੀ ਆਉਂਦੀ ਆ, ਰਾਈਟ। ਇੱਥੇ ਆਪਾਂ Amazon FBA ਕਰਦੇ ਹਾਂ, ਫੁਲਫਿਲਮੈਂਟ ਬਾਏ Amazon। ਹੁਣ Amazon FBA ਕੀ ਹੁੰਦਾ ਵਾ, Amazon FBA ਦੇ ਵਿੱਚ ਤੁਸੀਂ ਆਪਣਾ ਫੁਲਫਿਲਮੈਂਟ ਬਾਏ Amazon ਹੁੰਦਾ, ਮੀਨਸ ਤੁਸੀਂ ਆਪਣਾ ਜਿਹੜਾ ਤੁਹਾਡਾ ਕੰਮ ਕੀ ਆ, ਤੁਸੀਂ ਇੱਕ ਪ੍ਰੋਡਕਟ ਨੂੰ ਫਾਈਂਡ ਕਰਨਾ ਔਨ Amazon, ਚਾਈਨਾ ਤੋਂ ਮੈਨੂਫੈਕਚਰ ਕਰਵਾਉਣਾ, ਉਸ ਤੋਂ ਬਾਅਦ ਸ਼ਿਪਮੈਂਟ ਕਰਾਉਣੀ, ਅਤੇ ਉਸ ਤੋਂ ਬਾਅਦ ਸਾਰੀ ਹੈਡਿਕ Amazon ਦੀ ਹੁੰਦੀ ਆ। ਫੁਲਫਿਲਮੈਂਟ ਬਾਏ Amazon ਮੀਨਸ Amazon ਹੀ ਤੁਹਾਡੀ ਪੈਕੇਜਿੰਗ ਕਰਦਾ ਵਾ, ਉੱਥੇ ਜਦੋਂ ਕਸਟਮਰ ਨੂੰ ਸੈਂਡ ਕਰਦਾ ਵਾ Amazon ਹੀ ਕਸਟਮਰ ਦੀ ਕੰਪਲੇਂਟ ਨੂੰ ਹੈਂਡਲ ਕਰਦਾ, Amazon ਦੀ ਵੈਬਸਾਈਟ 'ਤੇ ਉੱਥੇ ਪਏ ਹੁੰਦੇ, Amazon ਹੀ ਵੇਅਰ ਹਾਊਸ ਦੇ ਉੱਤੇ ਸਟਾਕ ਕਰਦਾ ਵਾ। ਦਿਖਾਉਂਦਾ ਰਹੂੰਗਾ ਵੀ ਹਾਂ ਕਿੱਦਾਂ ਕਿਵੇਂ ਕੀ ਸੇਲਾਂ ਹੁੰਦੀਆਂ ਪਈਆਂ ਨੇ ਅਤੇ ਕੀ ਪਰਫੋਰਮੈਂਸ ਆਉਂਦੀ ਪਈ ਆ, ਅਤੇ ਕਿੱਦਾਂ ਆਪਾਂ Amazon ਦੇ ਉੱਤੇ ਸੈੱਲ ਕਰ ਸਕਦੇ। ਈਵਨ ਇਫ ਯੂ ਆਰ ਇਨ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਜਿੱਥੇ ਵੀ ਤੁਸੀਂ ਰਹਿੰਦੇ, ਈਵਨ ਇੰਡੀਆ, ਤੁਸੀਂ ਸਟਿਲ ਅਮੈਰੀਕਾ Amazon.com ਦੇ ਉੱਤੇ ਜਾ ਕੇ ਸੈੱਲ ਕਰ ਸਕਦੇ ਹੋ। Amazon.com 'ਤੇ ਸੈੱਲ ਕਰਕੇ ਯੂ ਕੈਨ ਮੇਕ ਸਮ ਮਨੀ ਫੋਰ ਸ਼ੋਰ, ਬਟ ਮੇਕ ਸ਼ੋਰ ਤੁਹਾਡਾ ਪ੍ਰੋਡਕਟ ਇਟ ਸ਼ੁੱਡ ਬੀ ਗੁੱਡ ਅਤੇ ਪ੍ਰੋਫਿਟੇਬਲ, ਹਾਈ ਡਿਮਾਂਡ ਵਿਦ ਲੋ ਕੰਪੀਟੀਸ਼ਨ ਹੋਣਾ ਚਾਹੀਦਾ। ਫੋਰ ਮੋਰ ਇਨਫੋਰਮੇਸ਼ਨ ਮੇਕ ਸ਼ੋਰ ਤੁਸੀਂ ਮੇਰੀ ਇੰਸਟਾਗ੍ਰਾਮ ਦੀ ਪ੍ਰੋਫਾਈਲ 'ਤੇ ਜਾ ਕੇ ਮੈਨੂੰ ਫੋਲੋ ਕਰੋ ਅਤੇ ਮੈਨੂੰ ਉੱਥੇ ਜਾ ਕੇ DM ਕਰੋ ਜੇ ਤੁਸੀਂ ਹੋਰ ਵੀ ਪੁੱਛਣਾ ਚਾਹੁੰਦੇ ਹੋ ਵੀ ਹਾਂ ਹਾਊ ਟੂ ਸੈਲ ਔਨ Amazon ਅਤੇ ਕਿੱਦਾਂ ਸਟਾਰਟਅਪ ਕਰਨਾ ਵਾ। ਸਾਰੀ ਇਨਫੋਰਮੇਸ਼ਨ ਆਈ ਐਮ available to give it to you, but make sure to follow me on Instagram and make sure you subscribe to this channel as well. Okay guys, I'll see you guys later. Thank you, bye bye.